بسم الله الرحمن الرحيم. وبالحق أنزلناه وبالحق نزل وما أرسلناك إلا مبشرا أعوذ بالله من الشيطان الرجيم بسم الله الرحمن الرحيم وبه نستعين وهو خير ناصر ومعين اللهم صل على محمد وآل محمد وعجل فرجهم ساڈے ویکھن والے سونے ناظرین اور سنن والے بہترین سامعین تہاڈی خدمت دے وچ نبوت دی بحث ہوندی پئی آئی نبوت دی بحث دے وچ اج کچھ نقطے تہاڈی خدمت وچ عرض کرنے ہیں انہاں دے وچوں سب تو پہلی گل جیڑی تہاڈی خدمت وچ عرض ہونی ہے او اے ہے کہ اس واہی دی حقیقت کے ہے ویکھو اساں ایتھے لمیاں چوڑیاں بحثاں نہیں کرنیاں بلکہ ایک جملے وچ عرض کرنا کہ اس واہی دی حقیقت نو فقط اللہ جاندا اور اللہ دا نبی جاندا اللہ اور اللہ دے نبی تو علاوہ اس واہی دی حقیقت نو کوئی بھی نہیں جاندا اور جدوں اللہ دا فرشتہ اللہ دا معصوم فرشتہ جدوں نبی دے اتے وحی لے کے نازل ہوندا تا اے نبی بغیر کسی کمی کاستی دے پوری امانتداری دے نال اور پوری دیانتداری دے نال لوگاں تک پہنچیندا ہے اے ہے اس واہی دی حقیقت دوسری گل کہ کیوں انبیاء دا آونا ضروری ہے انہاں انساناں دے درمیان انج نہیں ہو سکدا کہ انبیاء نہ آن انبیاء مبعوث نہ ہون اور انبیاء تو بغیر ہی انبیاء تو وکھ رہی سارا کام چل ونجے نا انج نہیں ہو سکدا اس واسطے ساڈے کول عقل دی دلیل موجود ہے ویکھو عقل نو انج سادہ نہ لو انج نہ آکھو کہ عقل تے وہ جی شے کہ نہ کوئی ضروری نہیں جدن قرآن موجود ہے جدن اہل بیت موجود ہیں جدن اہل بیت دیاں تعلیمات موجود ہیں تو انہاں دے ہوندے ہویاں ہن سان عقل دی ضرورت نہیں نہ عقل او عظیم چیز ہے جس دے بارے معصوم فرمیندے پین امام موسیٰ کاظم علیہ الصلوۃ والسلام فرمیندے ان اللہ علی الناس حجتین اللہ دی طرف ان لوگاں تے دو حجتن دو رہبر ہیں دو رہنما ہیں ان لوگاں دے اتے اس اللہ دی طرف کیڑے حجتن ظاہرتن و حجتن باطنتن ایک ظاہری حجت ہے ایک ظاہری رہبر ہے ایک ظاہری رہنما ہے اور ایک باطنی حجت ہے باطنی رہبر ہے اور باطنی رہنما ہے جڑا اس انسان دے اندر ہے فَأَمَّ الظَّاهِرَةُ فَالرُّسُلُ الْأَنْبِيَاءُ وَالْأَئِمَّةُ عَلَيْهِمُ السَّلَامُ او حجت ظاہری او ظاہری رہبر جس نو انسان اپنی اکھی نال ویکھ سکدا جنہ دیاں گلاں اپنے کناں نال سن سکدا یا جنہ دیاں تعلیمات اپنی اکھی نال پڑھ سکدا انہاں ہادیاں دا ناں انہاں رہبراں اور رہنماواں دا ناں رسول ہے انبیاء ہیں آئمہ ہیں یہ ظاہری راہبر ہیں یہ ظاہری ہادی ہیں لیکن امام فرمیندے پین ایک ہادی ایک رہبر اس انسان دے اندر ہے وَأَمَّ الْبَاطِنَةُ فَالْعُقُولُ او انسان دے اندر رہبر جڑا موجود ہے او اس انسان دی عقل ہے بس انہاں انساناں دے اندر موجود عقلاں جیڑیاں ہیں اے انہاں دیاں اندرونی رہبر ہیں اندرونی رہنما ہیں اگر ایک بندے تک نبی نہ بھی پہنچے نبی دیاں تعلیمات نہ بھی اپنن وت وی اس دے اندر دا رہبر اور رہنما موجود ہے اگر
ਇਹ ਆਪਣੇ ਵਜੂਦ ਨੂੰ, ਆਪਣੇ ਨਫਸ ਨੂੰ, ਆਪਣੀ ਰੂਹ ਨੂੰ ਅਗਰ ਗੁਨਾਹਾਂ ਨਾਲ ਆਲੂਦਾ ਨਾ ਕਰੇ ਤਾਂ ਇਸ ਦੇ ਅੰਦਰ ਦਾ ਰਹਿਬਰ ਔਰ ਰਹਿਨੁਮਾ ਇਹਨੂੰ ਸਿੱਧੇ ਰਸਤੇ ਵਾਲੇ ਪਾਸੇ ਹਿਦਾਇਤ ਕਰ ਸਕਦਾ ਹੈ। ਬਸ ਇਹ ਅਕਲ ਹੈ, ਇਹ ਅਕਲ ਦਾ ਮਕਾਮ ਹੈ। ਬਸ ਹੁਣ ਆਓ ਅਸੀਂ ਤੁਹਾਡੀ ਖਿਦਮਤ ਵਿੱਚ ਅਰਜ਼ ਕਰੀਏ ਕਿ ਕੁਝ ਅਕਲੀ ਦਲੀਲਾਂ ਐਸੀਆਂ ਮੌਜੂਦ ਹਨ ਕਿ ਜਿਨ੍ਹਾਂ ਦੀ ਬੁਨਿਆਦ 'ਤੇ ਅਸੀਂ ਇਹ ਆਖ ਸਕਦੇ ਹਾਂ ਕਿ ਨਬੀ ਦਾ ਹੋਣਾ ਜ਼ਰੂਰੀ ਹੈ, ਰਸੂਲ ਦਾ ਹੋਣਾ ਜ਼ਰੂਰੀ ਹੈ, ਰਸੂਲ ਦੇ ਜਾਂ ਨਸ਼ੀਨਾਂ ਦਾ ਹੋਣਾ ਜ਼ਰੂਰੀ ਹੈ ਔਰ ਉਹਨਾਂ ਦੀ ਤਾਲੀਮਾਤ ਦਾ ਹੋਣਾ ਜ਼ਰੂਰੀ ਹੈ। ਪਹਿਲੀ ਦਲੀਲ ਦੇਖੋ, ਜਦੋਂ ਉਸ ਪਰਵਰਦਿਗਾਰ ਆਲਮ ਨੇ ਇਸ ਇਨਸਾਨ ਨੂੰ ਖਲਕ ਕੀਤਾ ਤਾਂ ਖਲਕ ਕਰਨ ਤੋਂ ਬਾਅਦ ਹੁਣ ਇੰਜ ਨਹੀਂ ਇਸ ਨੂੰ ਇਸ ਦੇ ਹਾਲ 'ਤੇ ਛੋੜ ਦਿੱਤਾ। ਇਹ ਸਾਦਾ ਮਿਸਾਲ ਅਰਜ਼ ਕਰਾਂ ਤਾਂ ਕਿ ਇਹ ਗੱਲ ਸਹੀ ਸਮਝ ਆ ਵਜੇ। ਵੇਖੋ, ਤੁਹਾਡੇ ਘਰ ਵਿੱਚ ਯਕੀਨਨ ਬੱਚੇ ਹੋ ਸਨ, ਛੋਟੇ ਬੱਚਿਆਂ ਨੂੰ ਆਇਆ ਹੋ ਸਕਦਾ ਤੁਸੀਂ ਉਹਨਾਂ ਨੂੰ ਆਪਣੇ ਹਾਲ 'ਤੇ ਛੋੜ ਦਿਓ, ਉਹ ਜਿਵੇਂ ਕਰਨ ਕਰੇਂਦੇ ਰਹਿਣ, ਆਇਆ ਹੋ ਸਕਦਾ ਨਾ। ਤੁਸੀਂ ਕਦੀ ਵੀ ਆਪਣੇ ਬੱਚਿਆਂ ਨੂੰ ਉਹਨਾਂ ਦੇ ਹਾਲ 'ਤੇ ਨਹੀਂ ਛੋੜੇਂਦੇ। ਕਿਉਂ? ਅਗਰ ਅਸਾਂ ਇਹਨਾਂ ਬੱਚਿਆਂ ਨੂੰ ਇਹਨਾਂ ਦੇ ਹਾਲ 'ਤੇ ਛੋੜ ਦਿੱਤਾ ਤਾਂ ਇਹ ਅਫਰਾ ਤਫਰੀ ਮਚਾ ਦੇ ਸਨ, ਇਹ ਅਜੀਬ ਹਾਲਾਤ ਬਣਾ ਦੇ ਸਨ। ਕਿਉਂ? ਅਗਰ ਅਫਰਾ ਤਫਰੀ ਫੈਲੀ, ਬਤ ਯਾਦ ਰੱਖਿਆ ਹੈ, ਨਾ ਬੱਚਾ ਬਚ ਸੀ, ਨਾ ਬੱਚੇ ਦੇ ਨਾਲ ਮੁਨਸਲਿਕ ਅਫਰਾਦ ਬਚ ਸਨ, ਨਾ ਬੱਚਾ ਬਚ ਸੀ, ਨਾ ਵਾਲਿਦੈਨ ਦੀ ਇੱਜ਼ਤ ਬਚ ਸੀ, ਕੁਝ ਵੀ ਨਾ ਬਚ ਸੀ। ਬਸ ਇਸ ਵਜ੍ਹਾ ਤੋਂ ਤੁਸੀਂ ਆਪਣੀ ਔਲਾਦ ਨੂੰ ਕੰਟਰੋਲ ਕਰਨ ਦਿਓ। ਆਪਣੀ ਔਲਾਦ ਨੂੰ ਕੰਟਰੋਲ ਕਰਨ ਦੇ ਵਾਸਤੇ ਤੁਸੀਂ ਆਪਣੀ ਜ਼ਿੰਦਗੀ ਦੇ ਕੁਝ ਅਸੂਲ ਬਣਾਏ ਹੋਏ। ਮਿਸਾਲ ਦੇ ਤੌਰ 'ਤੇ ਉਹਨਾਂ ਅਸੂਲਾਂ ਦੇ ਵਿੱਚੋਂ ਇੱਕ ਦੋ ਅਸੂਲਾਂ ਦੇ ਪਾਸੇ ਤੁਹਾਡੀ ਖਿਦਮਤ ਵਿੱਚ ਇਸ਼ਾਰਾ ਕਰੇ ਨਾ। ਮਸਲਨ, ਤੁਸੀਂ ਆਪਣੀ ਜ਼ਿੰਦਗੀ ਦਾ ਅਸੂਲ ਬਣਾਇਆ ਆ ਕਿ ਆਪਣੇ ਬੱਚੇ ਨੂੰ ਬੁਰੀ ਮਹਿਫਿਲ 'ਚ ਨਹੀਂ ਬਾਣ ਦੇਣਾ, ਗਲਤ ਮਹਿਫਿਲ 'ਚ ਨਹੀਂ ਬਹਿਣ ਦੇਣਾ। ਇਹ ਤੁਸੀਂ ਆਪਣੇ ਬੱਚੇ ਵਾਸਤੇ ਇੱਕ ਅਸੂਲ ਬਣਾਇਆ ਹੋਇਆ, ਜਾਂ ਤੁਸੀਂ ਆਪਣੇ ਬੱਚੇ ਵਾਸਤੇ ਇੱਕ ਅਸੂਲ ਬਣਾਇਆ ਆ, ਇਹਨੂੰ ਝੂਠ ਨਹੀਂ ਬੋਲਣ ਦੇਣਾ। ਇੰਝ ਨਹੀਂ ਜ਼ੋਰ ਜ਼ਬਰਦਸਤੀ, ਯਾਨੀ ਉਸ ਵਾਸਤੇ ਇਹੋ ਜਿਹਾ ਮਾਹੌਲ ਤੁਸੀਂ ਆਮਾਦਾ ਕਰਨਾ, ਐਸਾ ਮਾਹੌਲ ਫਰਾਹਮ ਕਰਨਾ, ਇਹ ਬੱਚਾ ਝੂਠ ਨਾ ਬੋਲੇ। ਇਹ ਉਹ ਮਾਹੌਲ ਹੈ ਜਿਹੜਾ ਤੁਸੀਂ ਆਪਣੇ ਬੱਚੇ ਵਾਸਤੇ ਆਮਾਦਾ ਕੀਤਾ ਹੋਇਆ। ਇਹ ਉਹ ਅਸੂਲ ਹਨ ਜਿਹੜੇ ਤੁਹਾਡੀ ਜ਼ਿੰਦਗੀ ਦੇ ਹਨ। ਇਹ ਅਸੂਲ ਅਗਰ ਨਾ ਹੋਣ, ਇਹ ਜ਼ਾਬਤੇ ਨਾ ਹੋਣ, ਤੁਹਾਡੇ ਬੱਚੇ ਕੀ ਹੋਵੇਨ? ਖਰਾਬ ਹੋਵੇਨ, ਉਹਨਾਂ ਦਾ ਨਫਸ ਖਤਮ ਹੋ ਵਣਜੇ, ਉਹਨਾਂ ਦੀ ਰੂਹ ਮੁਰਦਾ ਹੋ ਵਣਜੇ। ਇਸੀ ਤਰ੍ਹਾਂ ਉਸ ਅੱਲਾਹ ਤਬਾਰਕ ਵ ਤਾਲਾ ਨੇ ਇਸ ਇਨਸਾਨ ਨੂੰ ਖਲਕ ਕਰਨ ਤੋਂ ਬਾਅਦ ਕੁਝ ਅਸੂਲ ਦਿੱਤੇ ਨੇ, ਕੁਝ ਰਹਿਨੁਮਾ ਅਸੂਲ ਦਿੱਤੇ ਨੇ ਕਿ ਇਹ ਇਨਸਾਨ, ਅਗਰ ਤੂੰ ਇਸ ਦੁਨੀਆ ਵਿੱਚ ਜ਼ਿੰਦਗੀ ਬਸਰ ਕਰਨੀ, ਅਗਰ ਇਸ ਦੁਨੀਆ ਵਿੱਚ ਜ਼ਿੰਦਗੀ ਗੁਜ਼ਾਰਨੀ ਹੈ ਤਾਂ ਵੱਧ ਇਹਨਾਂ ਅਸੂਲਾਂ ਦੇ ਤਹਿਤ ਚੱਲ। ਉਹ ਅਸੂਲ ਕਿਹੜੇ ਹਨ? ਉਹਨਾਂ ਅਸੂਲਾਂ ਦਾ ਨਾਂ ਹੈ ਦੀਨ। ਦੀਨ ਜ਼ਾਬਤੇ ਹਯਾਤ ਹੈ, ਦੀਨ ਜ਼ਿੰਦਗੀ ਗੁਜ਼ਾਰਨ ਦਾ ਰਾਹ ਹੈ। ਇਹ ਅੱਲਾਹ ਨੇ ਇਸ ਰਾਹ ਨੂੰ ਦਿੱਤਾ, ਇਹ ਰਾਹ ਦੱਸਿਆ, ਇਹ ਜ਼ਾਬਤੇ ਦਿੱਤੇ, ਇਹ ਅਸੂਲ ਦਿੱਤੇ। ਲੇਕਿਨ ਯਾਦ ਰੱਖੋ, ਇਹਨਾਂ ਅਸੂਲਾਂ ਵਾਸਤੇ ਕੋਈ ਰਹਿਬਰ ਵੀ ਘੱਲਿਆ। ਕਿਉਂ? ਇਸ ਇਨਸਾਨ ਦੇ ਅੰਦਰ ਇਤਨੀ ਸਲਾਹੀਅਤ ਨਹੀਂ ਕਿ ਇਹਨਾਂ ਅਸੂਲਾਂ ਨੂੰ ਆਪ ਸਮਝ ਸਕੇ ਜਾਂ ਡਾਇਰੈਕਟ ਅੱਲਾਹ ਕੋਲੋਂ ਇਹ ਆਪ ਅਸੂਲ ਲੈ ਸਕੇ। ਬਸ ਜ਼ਰੂਰੀ ਹੈ ਇੱਥੇ ਕਿ ਅੱਲਾਹ ਆਪਣੇ ਹਾਦੀ ਭੇਜੇਂਦਾ, ਅੱਲਾਹ ਆਪਣੇ ਰਹਿਬਰ ਭੇਜੇਂਦਾ, ਅੱਲਾਹ ਆਪਣੇ ਨਬੀ ਔਰ ਰਸੂਲ ਭੇਜੇਂਦਾ। ਬਸ ਜਦੋਂ ਅੱਲਾਹ ਇਸ ਇਨਸਾਨ ਨੂੰ ਖਲਕ ਕਰ ਦਿੱਤਾ, ਇਸ ਇਨਸਾਨ ਨੂੰ ਖਲਕ ਕਰਨ ਤੋਂ ਬਾਅਦ ਇਸ ਨੂੰ ਦੀਨ ਦੀ ਸੂਰਤ ਦੇ ਵਿੱਚ ਕੁਝ ਅਸੂਲ ਦੇ ਦਿੱਤੇ, ਇਹਨਾਂ ਅਸੂਲਾਂ ਨੂੰ ਸਮਝਾਉਣ ਵਾਸਤੇ ਅੱਲਾਹ ਦੇ ਇੱਕ ਨਬੀ ਦਾ, ਅੱਲਾਹ ਦੇ ਇੱਕ ਰਹਿਬਰ ਔਰ ਰਹਿਨੁਮਾ ਦਾ ਹੋਣਾ ਜ਼ਰੂਰੀ ਹੈ। ਇਹ ਹੈ ਪਹਿਲੀ ਦਲੀਲ। ਦਲੀਲ, ਇਲਮੇ ਕਲਾਮ ਦੇ ਜਿਹੜੇ ਮਾਹਿਰ ਬੰਦੇ ਨੇ, ਜਿਹੜੇ ਪੜ੍ਹੇ ਔਰ ਗੁੜੇ ਹੋਏ ਬੰਦੇ ਨੇ, ਉਹਨਾਂ ਇੱਕ ਹੋਰ ਦਲੀਲ ਪੇਸ਼ ਕੀਤੀ ਹੈ। ਉਹ ਅਰਬੀ ਦਾ ਇੱਕ ਜੁਮਲਾ ਤੁਹਾਡੀ ਖਿਦਮਤ ਵਿੱਚ ਅਰਜ਼ ਕਰਾਂ, ਵੱਧ ਉਹਦੀ ਤੌਜ਼ੀਹ ਦੇਣਾ। ਵੇਖੋ, ਇੱਥੇ
ਇਲਮ ਕਲਾਮ ਦੇ ਜਿਹੜੇ ਮਾਹਿਰ ਬੰਦੇ ਹਨ ਉਹਨਾਂ ਇਹ ਫਰਮਾਇਆ, ਕੁੱਲੋ ਮਾ ਯੁਕਰਿਬੁਲ ਅਬਦੋ ਇਲਾ ਤਾਅਤੇ ਵਯੁਬਾਇਦੁਹੁ ਅਨਿਲ ਮਾਸੀਆ ਫਹੁਵਾ ਵਾਜਿਬੁਨ ਅਲੱਲਾਹ। ਹਰ ਉਹ ਚੀਜ਼, ਹਰ ਉਹ ਸ਼ੈ ਜਿਸ ਦੇ ਜ਼ਰੀਏ ਇਹ ਬੰਦਾ ਅੱਲਾ ਦੀ ਇਤਾਤ ਔਰ ਬੰਦਗੀ ਦੇ ਨਜ਼ਦੀਕ ਹੋਵੇ, ਔਰ ਹਰ ਉਹ ਸ਼ੈ ਜਿਸ ਦੇ ਜ਼ਰੀਏ ਇਹ ਇਨਸਾਨ ਅੱਲਾ ਦੀ ਮਾਸੀਅਤ ਤੋਂ, ਅੱਲਾ ਦੀ ਨਾਫਰਮਾਨੀ ਤੋਂ ਦੂਰ ਹੋਵੇ, ਉਸ ਵਾਸਤੇ ਜ਼ਰੂਰੀ ਹੈ ਕਿ ਖੁਦਾ ਉਸ ਜ਼ਰੀਏ ਨੂੰ, ਉਸ ਸ਼ੈ ਨੂੰ, ਉਸ ਵਸੀਲੇ ਨੂੰ ਆਮਾਦਾ ਕਰੇ, ਫਰਾਹਮ ਕਰੇ ਇਸ ਇਨਸਾਨ ਦੇ ਵਾਸਤੇ। ਕਿਉਂ? ਜ਼ਾਹਿਰੀ ਗੱਲ ਹੈ, ਇਸ ਇਨਸਾਨ ਨੂੰ ਅੱਲਾਹ ਨੇ ਖਲਕ ਕੀਤਾ, ਇੱਕ ਹਦਫ ਵਾਸਤੇ ਖਲਕ ਕੀਤਾ। ਉਸ ਹਦਫ ਦੇ ਵਿੱਚੋਂ ਆਲੀ ਤਰੀਨ ਹਦਫ ਇਹ ਹੈ ਕਿ ਇਨਸਾਨ ਅੱਲਾਹ ਦੀ ਬੰਦਗੀ ਕਰੇ, ਅੱਲਾਹ ਦੀ ਇਬਾਦਤ ਕਰੇ, ਅੱਲਾਹ ਦੀ ਇਤਾਅਤ ਕਰੇ, ਅੱਲਾਹ ਦੀ ਫਰਮਾਬਰਦਾਰੀ ਕਰੇ। ਔਰ ਅਗਰ ਇਸ ਇਨਸਾਨ ਨੇ ਅੱਲਾਹ ਦੀ ਫਰਮਾਬਰਦਾਰੀ ਕਰਨੀ ਹੈ ਤਾਂ ਉਸ ਫਰਮਾਬਰਦਾਰੀ ਵਾਸਤੇ ਜ਼ਰੂਰੀ ਹੈ ਕੁਝ ਅਸੂਲਾਂ ਦਾ ਹੋਣਾ, ਕੁਝ ਜ਼ਾਬਤਿਆਂ ਦਾ ਹੋਣਾ, ਕਿਸੇ ਰਹਿਬਰ ਦਾ ਹੋਣਾ, ਕਿਸੇ ਰਹਿਨੁਮਾ ਦਾ ਹੋਣਾ, ਕਿਸੇ ਉਸਵੇ ਦਾ ਹੋਣਾ, ਕਿਸੇ ਰੋਲ ਮਾਡਲ ਦਾ ਹੋਣਾ। ਅਗਰ ਇਸ ਇਨਸਾਨ ਦੇ ਸਾਹਮਣੇ ਨਮੂਨੇ ਅਮਲ ਨਾ ਹੋਵੇ, ਅਗਰ ਇਸ ਇਨਸਾਨ ਦੇ ਸਾਹਮਣੇ ਇੱਕ ਐਸੀ ਹਸਤੀ ਨਾ ਹੋਵੇ, ਇੱਕ ਇਹੋ ਜਿਹੀ ਸ਼ਖਸੀਅਤ ਨਾ ਹੋਵੇ ਜਿਹੜੀ ਉਹਨਾਂ ਅਸੂਲਾਂ 'ਤੇ ਆਪ ਕਾਰਬੰਦ ਹੋਵੇ, ਤਾਂ ਉਸ ਤੋਂ ਬਗੈਰ ਇਹ ਇਨਸਾਨ ਉਹ ਸਆਦਤ ਦਾ ਰਾਹ ਤੈਅ ਨਹੀਂ ਕਰ ਸਕਦਾ, ਉਸ ਰਾਹ ਦੇ ਵਿੱਚ ਅੱਗਾ ਨਹੀਂ ਵੱਧ ਸਕਦਾ। ਬਸ ਜ਼ਰੂਰੀ ਹੈ ਕਿ ਉਸ ਅੱਲਾਹ ਦੇ ਦਿੱਤੇ ਹੋਏ ਔਰ ਉਸ ਅੱਲਾਹ ਦੇ ਭੇਜੇ ਹੋਏ ਰਹਿਬਰ ਦੇ ਪਿੱਛੇ ਇਹ ਚੱਲੇ। ਬਸ ਇਹ ਦੂਈ ਦਲੀਲ ਹੈ ਕਿ ਅੱਲਾਹ ਦੀ ਤਰਫੋਂ ਨਬੀ ਦਾ ਹੋਣਾ, ਰਸੂਲ ਦਾ ਹੋਣਾ, ਇੱਕ ਰਹਿਨੁਮਾ ਔਰ ਹਾਦੀ ਦਾ ਹੋਣਾ ਜ਼ਰੂਰੀ ਹੈ। ਤੀਸਰੀ ਦਲੀਲ ਜਿਹੜੀ ਤੁਹਾਡੀ ਖਿਦਮਤ ਵਿੱਚ ਅਰਜ਼ ਕਰਨੀ ਹੈ ਉਹ ਇਹ ਹੈ, ਜ਼ਰਾ ਦਿੱਕਤ ਕਰਿਆ, ਜ਼ਰਾ ਗੌਰ ਕਰੇ ਸੋ ਗੱਲ ਬੜੀ ਆਸਾਨੀ ਨਾਲ ਸਮਝ ਆ ਵੈ ਸੀ, ਗੱਲ ਏਡੀ ਔਖੀ ਕੋਈ ਨਹੀਂ, ਗੱਲ ਬੜੀ ਆਸਾਨ ਜਿਹੀ। ਵੇਖੋ, ਅੱਲਾਹ ਨੇ ਇਸ ਇਨਸਾਨ ਨੂੰ ਖਲਕ ਕੀਤਾ, ਖਲਕ ਕਰਨ ਵਾਸਤੇ ਇੱਕ ਹਦਫ ਮੁਅੱਯਨ ਕੀਤਾ, ਇੱਕ ਮਕਸਦ ਮੁਕਰਰ ਕੀਤਾ। ਉਸ ਮਕਸਦ ਤੱਕ ਪਹੁੰਚਣ ਦੇ ਵਾਸਤੇ ਇਸ ਇਨਸਾਨ ਕੁਛ ਆਮਾਲ ਕਰਨੇ ਨੇ, ਕੁਛ ਹਰਕਾਤ ਕਰਨੀਆਂ ਨੇ, ਕੁਛ ਕੰਮ ਕਰਨੇ ਨੇ। ਅਗਰ ਉਹ ਕੰਮ ਨਾ ਕਰੇ ਉਸ ਮਕਸਦ ਤਾਈਂ ਨਹੀਂ ਅੱਪੜ ਸਕਦਾ। ਲੇਕਿਨ ਜ਼ਰੂਰੀ ਹੈ ਪਹਿਲੇ ਇਹ ਜਾਣਨਾ ਕਿ ਜਿਹੜੇ ਕੰਮ ਕਰੇਂਦਾ ਪਿਆ ਆਇਆ ਇਹ ਕੰਮ ਸਹੀ ਵੀ ਹੈ ਜਾਂ ਨਹੀਂ। ਜਿਸ ਅਸੂਲ ਦੇ ਤਹਿਤ ਇਹ ਆਪਣੀ ਜ਼ਿੰਦਗੀ ਗੁਜ਼ਰੇਂਦਾ ਪਿਆ ਜਾਂ ਗੁਜ਼ਾਰਨਾ ਚਾਹੁੰਦਾ ਹੈ ਆਇਆ ਉਹ ਸਹੀ ਵੀ ਹੈਨ ਜਾਂ ਨਹੀਂ। ਖੂਬ ਕਿਵੇਂ ਪਤਾ ਲੱਗੇ ਇਹਦਾ ਕੰਮ ਸਹੀ ਹੈ ਜਾਂ ਨਹੀਂ? ਕਿਵੇਂ ਪਤਾ ਲੱਗੇ ਇਹ ਜਿਸ ਅਸਲ ਦੇ ਤਹਿਤ ਜ਼ਿੰਦਗੀ ਗੁਜ਼ਾਰਨਾ ਚਾਹੁੰਦਾ ਉਹ ਇਸਦੀ ਜ਼ਿੰਦਗੀ ਦਾ ਅਸਲ ਔਰ ਅਸੂਲ ਸਹੀ ਹੈ ਜਾਂ ਨਹੀਂ? ਆਇਆ ਤੁਸੀਂ ਅਕਲ ਦੇ ਜ਼ਰੀਏ ਕਰ ਸਕਦਾ? ਨਾ, ਅਕਲ ਦੇ ਜ਼ਰੀਏ ਨਹੀਂ ਕਰ ਸਕਦਾ, ਇਸ ਵਜ੍ਹਾ ਤੋਂ ਕਿ ਅਕਲ ਇਸਦੀ ਕੁਛ ਹਦੂਦ ਹੈ। ਅਗਰਚੇ ਵਸੀ ਅਕਲ ਹੈ, ਇਹਦੀ ਸੋਚ ਵਸੀ ਹੈ, ਇਸਦੀ ਫਿਕਰ ਵਸੀ ਹੈ, ਲੇਕਿਨ ਇਸ ਦੇ ਬਾਵਜੂਦ ਇਸ ਦੀਆਂ ਕੁਛ ਹਦੂਦ ਹਨ, ਉਹਨਾਂ ਹਦੂਦ ਤੋਂ ਬਾਹਰ ਅਕਲ ਕਦਮ ਨਹੀਂ ਰੱਖ ਸਕਦੀ। ਫਕਤ ਅਕਲ ਨਹੀਂ, ਅਕਲ ਤੋਂ ਵੀ ਥੱਲੇ ਇਹ ਹਿੱਸ ਜਿਹੜੀ ਇਨਸਾਨ ਦੀ ਹੈ, ਇਹ ਚਾਹੇ ਵੇਖਣ ਦੀ ਹਿੱਸ ਹੋਵੇ, ਚਾਹੇ ਸੁਣਨ ਦੀ ਹਿੱਸ ਹੋਵੇ, ਚਾਹੇ ਬੋਲਣ ਦੀ ਹਿੱਸ ਹੋਵੇ, ਚਾਹੇ ਚੱਖਣ ਦੀ ਹਿੱਸ ਹੋਵੇ, ਚਾਹੇ ਲਮਸ ਕਰਨ ਦੀ ਹਿੱਸ ਹੋਵੇ, ਕਿਸੇ ਵੀ ਹਿੱਸ ਦੇ ਨਾਲ ਵੀ ਹੱਤਾ ਇਹ ਆਪਣੀ ਜ਼ਿੰਦਗੀ ਵਾਸਤੇ ਕੋਈ ਜ਼ਾਬਤੇ ਮੁਕਰਰ ਨਹੀਂ ਕਰ ਸਕਦਾ। ਕਿਉਂ? ਇਸ ਵਜ੍ਹਾ ਤੋਂ ਕਿ ਅਸੀਂ ਵੇਖਦੇ ਹਾਂ ਇਹ ਆਪਣੀ ਜ਼ਿੰਦਗੀ ਵਿੱਚ ਹਜ਼ਾਰਾਂ ਗਲਤੀਆਂ ਕਰੇਂਦਾ, ਹਜ਼ਾਰਾਂ ਖਤਾਵਾਂ ਕਰੇਂਦਾ, ਹਜ਼ਾਰਾਂ ਤਜਰਬੇ ਕਰੇਂਦਾ। ਬਸ ਇਹਦੇ ਤਜਰਬਿਆਂ ਦਾ, ਉਹਨਾਂ ਦੇ ਵਿੱਚ ਖਤਾਵਾਂ ਹੋਣਾ, ਗਲਤੀਆਂ ਹੋਣਾ, ਇਹ ਇਸ ਗੱਲ ਦੀ ਦਲੀਲ ਹੈ ਕਿ ਨਾ ਆਪਣੀ ਹਿੱਸ ਔਰ ਮਹਿਸੂਸਾਤ ਦੀ ਬੁਨਿਆਦ 'ਤੇ ਇਹ ਸਹੀ ਰਾਹ 'ਤੇ ਤੁਰ ਸਕਦਾ ਔਰ ਨਾ ਹੀ ਆਪਣੀ ਮਹਦੂਦ ਅਕਲ ਦੀ ਬੁਨਿਆਦ 'ਤੇ। ਕਿਉਂ? ਇਹ ਆਪਣੀ ਅਕਲ ਦੇ ਮੁਤਾਬਿਕ ਅਗਰ ਵਾਹੀ ਨਾ ਹੋਵੇ, ਅਗਰ ਕੁਰਾਨ ਨਾ ਹੋਵੇ, ਅਗਰ ਹਦੀਸ ਨਾ ਹੋਵੇ, ਇਹ ਫਕਤ ਆਪਣੀ ਅਕਲ ਦੀ ਬੁਨਿਆਦ 'ਤੇ ਨਾ ਆਖਰਤ ਨੂੰ ਸਮਝ ਸਕਦਾ, ਨਾ ਕਿਆਮਤ ਨੂੰ ਸਮਝ ਸਕਦਾ, ਨਾ ਇਸ ਇਨਸਾਨ ਦੇ ਮੁਖਤਲਿਫ ਜ਼ਾਵੀਆਂ ਨੂੰ ਸਮਝ ਸਕਦਾ ਔਰ ਨਾ ਹੀ ਇਸ ਇਨਸਾਨ ਦੀ ਸਆਦਤ ਨੂੰ ਸਮਝ ਸਕਦਾ।
ਬਸ ਇੱਥੇ ਇੱਕ ਅੱਲਾਹ ਦਾ ਬਣਾਇਆ ਹੋਇਆ ਕਾਨੂੰਨ ਜ਼ਰੂਰੀ ਹੈ ਕਿ ਅੱਲਾਹ ਦਾ ਇੱਕ ਕਾਨੂੰਨ ਹੋਵੇ ਔਰ ਉਸ ਕਾਨੂੰਨ ਦੀ ਵਜ਼ਾਹਤ ਕਰਨ ਵਾਲਾ ਕੋਈ ਰਹਿਬਰ ਔਰ ਰਹਿਨੁਮਾ ਔਰ ਹਾਦੀ ਹੋਵੇ। ਬਸ ਇਹ ਸਾਡੀ ਤੀਸਰੀ ਦਲੀਲ ਆਈ। ਹੁਣ ਮੁਮਕਿਨ ਹੈ ਕੋਈ ਆਖੇ, ਕੋਈ ਆ ਕੇ ਤੁਹਾਡੇ ਜ਼ਿਹਨ ਵਿੱਚ ਸ਼ੱਕ ਪਾਵੇ ਕਿ ਇਹ ਗੱਲਾਂ ਤਾਂ 1400 ਸਾਲ ਪਹਿਲੇ ਦੀਆਂ ਹਨ। ਅੱਜ ਇਨਸਾਨ ਇਤਨੀ ਤਰੱਕੀ ਕਰ ਗਿਆ, ਅੱਜ ਇਨਸਾਨ ਇਤਨਾ ਅੱਗਾਂ ਟੁਰ ਗਿਆ, ਅੱਜ ਇਨਸਾਨ ਦੀ ਅਕਲ ਇਤਨੀ ਪੇਸ਼ਰਫਤ ਕਰ ਚੁੱਕੀ ਹੈ ਕਿ ਹੁਣ ਇਸ ਵਾਸਤੇ ਨਾ ਦੀਨ ਦਾ ਹੋਣਾ ਜ਼ਰੂਰੀ ਹੈ, ਨਾ ਵਾਹੀ ਦਾ ਹੋਣਾ ਜ਼ਰੂਰੀ ਹੈ, ਨਾ ਆਇਮਾ ਔਰ ਅੰਬੀਆ ਦੀ ਤਾਲੀਮਾਤ ਦਾ ਹੋਣਾ ਜ਼ਰੂਰੀ ਹੈ। ਨਾ, ਇਹ ਇਨਸਾਨ ਖੁਦ ਆਪਣੀ ਅਕਲ ਦੀ ਬੁਨਿਆਦ 'ਤੇ, ਇਸ ਟੈਕਨੋਲੋਜੀ ਦੀ ਬੁਨਿਆਦ 'ਤੇ ਹੁਣ ਅੱਗਾਂ ਵੱਧ ਸਕਦਾ, ਤਰੱਕੀ ਕਰ ਸਕਦਾ ਖੁਦ। ਇਸ ਵਾਸਤੇ ਨਬੀ ਦੀ ਤਾਲੀਮਾਤ ਦਾ ਹੋਣਾ ਜ਼ਰੂਰੀ ਨਹੀਂ। ਲੇਕਿਨ ਅਸੀਂ ਅਕਸਾਨ ਨਾ, ਤੁਸਾਂ ਠੀਕ ਅਸੀਂ ਗੱਲ ਨੂੰ ਮੰਨਦੇ ਹਾਂ, ਅੱਜ ਤੁਸਾਂ ਬਹੁਤ ਸਾਰੀਆਂ ਸ਼ਈਆਂ ਨੂੰ ਕਸ਼ਫ ਕਰ ਲਿਆ, ਬਹੁਤ ਸਾਰੀਆਂ ਚੀਜ਼ਾਂ ਤੱਕ ਤੁਸੀਂ ਅੱਪੜ ਗਏ ਹੋ, ਪਹੁੰਚ ਗਏ ਹੋ। ਲੇਕਿਨ ਇਸ ਦੇ ਬਾਵਜੂਦ ਕੁਛ ਚੀਜ਼ਾਂ ਐਸੀਆਂ ਹਨ ਕਿ ਜਿਨ੍ਹਾਂ ਤੱਕ ਨਾ ਤੁਸੀਂ ਪਹੁੰਚੇ ਹੋ ਔਰ ਨਾ ਹੀ ਤੁਸੀਂ ਪਹੁੰਚ ਸਕਦੇ ਹੋ। ਉਹ ਕਿਹੜੀ ਸ਼ੈ ਹੈ? ਇਸ ਇਨਸਾਨ ਦੀ ਸ਼ਨਾਖਤ ਅਜੇ ਇਨਸਾਨ ਨਹੀਂ ਕਰ ਸਕਿਆ। ਆਪਣੇ ਤੋਂ ਬਾਹਰ ਬਹੁਤ ਸਾਰੀਆਂ ਚੀਜ਼ਾਂ ਢੂੰਡ ਲਈਆਂ, ਲੇਕਿਨ ਆਪਣੇ ਨਫਸ ਦੀ ਪਹਿਚਾਣ ਨਹੀਂ ਕਰ ਸਕਿਆ, ਆਪਣੇ ਆਪ ਦੀ ਸ਼ਨਾਖਤ ਪੈਦਾ ਨਹੀਂ ਕਰ ਸਕਿਆ, ਆਪਣੀ ਸਾਦਤ ਨੂੰ ਨਹੀਂ ਪਹਿਚਾਣ ਸਕਿਆ। ਇਹਨਾਂ ਸਾਰੀਆਂ ਤਰੱਕੀਆਂ ਦੇ ਬਾਵਜੂਦ, ਇਸ ਪੇਸ਼ਰਫਤ ਦੇ ਬਾਵਜੂਦ ਇਹ ਉਸ ਆਖਰਤ ਨੂੰ ਨਹੀਂ ਪਹਿਚਾਣ ਸਕਦਾ। ਇਸ ਦੁਨੀਆ ਔਰ ਉਸ ਦੁਨੀਆ ਦਾ ਜਿਹੜਾ ਰਾਬਤਾ ਹੈ, ਉਸ ਰਾਬਤੇ ਨੂੰ ਇਹ ਨਹੀਂ ਸਮਝ ਸਕਦਾ। ਜਿਤਨੀ ਵੀ ਤਰੱਕੀ ਕਰ ਲਏ, ਜਿਤਨੀਆਂ ਮਸ਼ੀਨਾਂ ਆਵੇਨ, ਜਿਤਨੀ ਟੈਕਨੋਲੋਜੀ ਆ ਵਜੇ, ਬਦ ਵੀ ਉਤਨੀ ਪੇਸ਼ਰਫਤ ਕਰਦਿਆਂ ਵੀ ਨਾ ਇਨਸਾਨ ਦੀ ਹਕੀਕੀ ਮਾਰਫਤ ਪੈਦਾ ਕਰ ਸਕਦਾ, ਨਾ ਇਨਸਾਨ ਦੇ ਮੁਖਤਲਿਫ ਜ਼ਾਵੀਆਂ ਨੂੰ ਪਹਿਚਾਣ ਸਕਦਾ, ਨਾ ਆਲਮ-ਏ ਆਖਰਤ ਨੂੰ ਜਾਣ ਸਕਦਾ, ਨਾ ਆਲਮ-ਏ ਆਖਰਤ ਔਰ ਇਸ ਆਲਮ-ਏ ਦੁਨੀਆ ਦੇ ਇਰਤਬਾਤ ਦੀ ਪਹਿਚਾਣ ਕਰ ਸਕਦਾ, ਔਰ ਨਾ ਹੀ ਇਨਸਾਨ ਦੀ ਸਾਦਤ ਔਰ ਖੁਸ਼ਬਖਤੀ ਨੂੰ ਦੱਸ ਸਕਦਾ ਹੈ। ਬਸ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਵਜੂਦ ਅੱਜ ਵੀ ਇਹ ਇਨਸਾਨ ਮੁਹਤਾਜ ਹੈ ਕਿ ਅੰਬੀਆ ਦੀ ਬਾਰਗਾਹ ਦੇ ਵਿੱਚ ਪਹੁੰਚੇ, ਖਾਤਮੁਲ ਮੁਰਸਲੀਨ ਦੀ ਬਾਰਗਾਹ ਦੇ ਵਿੱਚ ਪਹੁੰਚੇ ਔਰ ਆਇਮਾ ਦੀ ਤਾਲੀਮਾਤ ਦੇ ਸਾਹਮਣੇ ਸਰ ਝੁਕਾ ਦੇਵੇ ਔਰ ਆਖੇ ਕਿ ਉਹਨਾਂ ਜੋ ਕੁਛ ਫਰਮਾਇਆ ਮੈਂ ਸਰ ਤਸਲੀਮ ਖਮ ਕਰਕੇ ਉਹਨਾਂ ਦੱਸੀਆਂ ਹੋਈਆਂ ਗੱਲਾਂ 'ਤੇ ਅਮਲ ਕਰੇ ਸਾਂ। ਬਸ ਹਰ ਦੌਰ ਦੇ ਵਿੱਚ, ਹਰ ਜ਼ਮਾਨੇ ਦੇ ਵਿੱਚ ਨਬੀ ਦਾ ਜਾਂ ਨਬੀ ਦੇ ਵਸੀਹ ਦਾ ਔਰ ਨਬੀ ਔਰ ਨਬੀ ਦੇ ਵਸੀਹ ਦੇ ਤਾਲੀਮਾਤ ਦਾ ਹੋਣਾ ਜ਼ਰੂਰੀ ਹੈ। ਇਨਸਾਨ ਜਿਤਨੀ ਵੀ ਤਰੱਕੀ ਕਰ ਲਏ, ਇਸ ਦੇ ਬਾਵਜੂਦ ਇਹਨਾਂ ਤਾਲੀਮਾਤ ਤੋਂ ਵੱਖਰਾ ਕੁਝ ਵੀ ਨਹੀਂ, ਨਾ ਕੁਝ ਬਣ ਸਕਦਾ, ਨਾ ਕਿਸੇ ਮੰਜ਼ਿਲ ਤਾਈਂ ਅੱਪੜ ਸਕਦਾ। ਇਨਸ਼ਾਅੱਲਾ ਸਾਡੀ ਨਬੂਅਤ ਦੀ ਬਹਿਸ ਜਾਰੀ ਹੈ, ਬਾਕੀ ਗੱਲਾਂ ਅਗਲੇ ਦਰਸ ਵਿੱਚ ਕਰਸਾਂ। ਵਸਲਾਮੁ ਅਲੈਕੁਮ ਵਰਹਿਮਤੁਲਲਾਹਿ ਵਬਰਕਾਤੁਹ। ربنا يا ربنا يا ربنا يا ربنا واغفر لنا وارحمنا يا ربنا ربنا يا ربنا يا ربنا واغفر لنا وارحمنا يا ربنا يا ربنا ربنا يا ربنا يا ربنا واغفر لنا وارحمنا يا ربنا ربنا يا ربنا